राजस्थान दे टिब्बे ते टिब्बिया च वसिया टब्बर ओ बैणी वाला दा करे पराने ट्रैक्टरा ठले घोड़िया विच पूरा ना चले क्योंकि किले नी मरबे आ पले एने संजीव बैणीवाल नॉन मेडिकल दी पढ़ाई छड़ी क्योंकि बाप दी औख देखी ना गई। अज कुदरत ने भी पूरा साथ दिता जिथे पखड़ा भी मच जांदा सी अज झोना लगन लाता। घोड़िया का हाल यह है कि दो किले तो घोड़िया के भजन खातर छड़े आ लुट्टां वाले नहीं मेहनत वाले जद्दी सरदार है। खेती विच राजस्थान च पहला नंबर है। मुख मंत्री ने भी सन्मानित किया है ते घोड़िया वाले नामा दी तां गिणती भी मुश्किल है हर वारी जित दिया। गल शुरू होई सी प्यो दे एक बोल तो के कठे रहो ते अज बैणी वाला ने ट्रैक्टरां दे नाल नाल रिश्ते भी सांभ के रखे है। दोने भाई कठे है पूरा परिवार एक जुट है ते कुदरत भी मेहरबान है। ओ मेहनत वाले सरदार ने हक मारना नहीं आउंदा स्वागत करो जद्दी सरदार आउंदा है। ए सानू बोर्ड गिफ्ट ही मिले जी मेहनत का तो दादा जी तो फादर साहब को आ गई फादर साहब तो मेहनत असी पढ़ ली भी जिमें उन्हों की जी सिस्टम सी ना हले तक असी बरकरार रख रखे है भी आपका कम ना छोड़ो पैली जी है वो सारी घरों कास्त करते हैं तो स्टड फार्म भी है भी आप 24 घंटे संभालते हैं। नवा भी एक ट्रैक्टर खड़ा पुराने नाल इन्ना मोह पुराना मोह तो एवं सी जी उन्हें कम बहुत किया जिमें पहला बलदा नाल प्यार पै जांदा ट्रैक्टर नाल प्यार पै जांदा बुजुर्गों की निशानी सी साडी आए तां करके उन्होंने निशानी नूं संभाल के रखिया। पर यह भी कमाल है भी थोड़े परिवार ने कदे भी नशे नूं नहीं छोड़िया निशानी किया ना फादर साहब ने किया जी भी नहीं किया भी कदे अज थके भी हाथ ने ला नहीं बिल्कुल थकते सीगे ही नहीं जी। अच्छा 5-5 लीटर तो दुध पी जाते सी खड़े खड़े जग का मूँह ला के ना दुध पी जाना घ्यो खाना डेली तो कम 3 दिन 3 रात लगातार मेरा ट्रैक्टर चलाया गया। अच्छा हाँ जी उतरते ही नहीं सी पर थोड़े पिंड का इन्ना रुझान क्यों है जी भी इतने इन्ने ज्यादा घोड़े लोग पालते हैं भी किसी समय तो बहुत ही ज्यादा सी हाँ जी हाँ हुण क्योंकि घोड़े थोड़े महंगे हो गए है ना चीज़ों का फर्क भी आया पर फिर भी बहुत लोग पालते हैं। पहले तो किसी कोई भी ब्रीड मतलब नुकरे का शौक सीगा पंजाब च ते पंजाब दे लगदा ही एरिया साडा सीगा ता कोई भी चंबी घोड़ी वेख ली वो खरीद लियो अपने नुकरे बच्चे देगी हुण धीरे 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 जिवें समा बदलता गया लोग ट्रू टू ब्रीड च आ गए भी ब्रीड या तो नुकरी प्योर या मारवाड़ी प्योर जेड़ी भी करनी है कोई एक कम कर मान लो तुसी कोई घोड़ा या घोड़ी लेनी है हां जी थोड़े लिए उदी ब्लड लाइन मैटर करदी है हाइट मैटर करदी है की मैटर नहीं उदी जेड़ी ब्यूटी होनी चाहिए जी उदे विच हाइट मतलब वाली हाइट तो फिर उठ ही ले लेवे बंदा आए तो फिर कहते होने रिश्तेदार जरा यार एडे सरदार हो तुम इन्नी मेहनत कर ली हूँ बैठो आराम ना चिट्टे पा के नहीं नहीं हाले कितने तो बथेरी मेहनत और करनी है जी आप 53 साल उम्र हुई है जी। तुसी जुड़े हुए हो अखर दे नाल ते मैं हाँ नवरीत सिविया अज संजीव बैणीवाल जी नाल अपने बहुत सारिया गल्लां करनियां तुसी इंट्रो दे विच देख ही लिया भी कम कार खासा तकड़ा है पर इन्ना सौखा कित्थे बनता है मेहनत संघर्षा धूड़ा देखिया नेरिया देखिया तो जदों पानी दिया वारियां आउंदियां सी तां फिर नहर च छालां भी मारियां सिद्धियां। बैणीवाल साहब बहुत बहुत स्वागत आपका भी बहुत बहुत धन्यवाद साहब आप यहाँ आए हमारा मान सम्मान बढ़ाया
24 घंटे लाइट मिलती है तो कोई रात नू 1 बजे लाइट आउंदी है, कोई तड़के 5 बजे आउंदी है, कोई फिर दिने 11 बजे आउंदी है, फिर शाम नू 5 बजे आउंदी है। तो सारी फीडरां ते अपनी मोटर हैगियां ਤਾਂ ਸਾਰਾ ਸੰਭਾਲਣਾ ਪੈਂਦਾ। ਮੈਂ ਤਾਂ ਆਪ ਮੋਟਰਾਂ ਦਾ ਬਹੁਤ ਸਤਾਇਆ ਵਾ ਸੀਗਾ। ਜੇ ਕੋਈ ਕਈ ਤੁਹਾਡੀ ਮੈਂ ਆਪ ਪੰਜਾਬ ਵਾਲੇ ਸਮਝਣਗੇ ਵੀ ਇੱਕ ਮੋਟਰ ਇੱਕ ਲਾਈਨ ਤੇ ਆ, ਦੂਸਰੀ ਦੂਸਰੀ ਤੇ ਆ, ਤਾਂ ਦੋਨਾਂ ਦੀ ਟਾਈਮਿੰਗ 'ਚ ਫਰਕ ਹੋ ਤੇ ਤੁਸੀਂ ਖੱਜਲ ਹੋ ਜਾਂਦੇ ਹੋ। ਤੇ ਰਾਤ ਨੂੰ ਵੀ ਸਾਰ ਰਾਤ ਮਤਲਬ ਲਾਈਟ ਦਾ ਉੜਦਾ, ਮੋਟਰ ਚੱਲੀ ਨਹੀਂ ਚੱਲੀ, ਰਾਤ ਨੂੰ ਵੀ ਸੰਭਾਲ ਕੇ ਆਉਣਾ ਪੈਂਦਾ, ਸਾਰਾ ਕੁਝ ਸਾਰਾ ਕੁਝ ਕਰਨਾ ਪੈਂਦਾ। ਜ਼ਮੀਂਦਾਰਾ ਤਾਂ ਹੈਗਾ ਹੀ ਹੈ ਇਹੀ ਕੰਮ ਦਾ। ਬੈਣੀਵਾਲ ਸਾਹਿਬ ਆਪਾਂ ਚੱਲਦੇ ਹਾਂ, ਥੋੜ੍ਹਾ ਹੌਲੀ ਹੌਲੀ ਚੱਲਦੇ ਹਾਂ ਤੇ ਨਾਲੇ ਗੱਲਾਂ ਕਰਦੇ ਹਾਂ। ਮੈਂ ਤੁਹਾਡੇ ਬਾਰੇ ਸੁਣਿਆ ਵੀ ਪੜ੍ਹਾਈ ਤੁਸੀਂ ਖੇਤੀ ਦੇ ਲਈ ਛੱਡਤੀ ਸੀ। ਹਾਂਜੀ ਸਰ। ਇਹ ਕਿਵੇਂ? ਸ਼ੌਕ ਸੀਗਾ ਜੀ ਖੇਤੀ ਦਾ ਸ਼ੁਰੂ ਤੋਂ ਹੀ। ਹਾਂ, ਬਚਪਨ ਤੋਂ ਹੀ ਸ਼ੌਕ ਸੀਗਾ। ਹਾਂ, ਵੀ ਖੇਤੀ ਕਰਨੇ, ਫਾਦਰ ਸਾਹਿਬ ਇਕੱਲੇ ਸੀਗੇ, ਜ਼ਿੰਮੇਵਾਰੀਆਂ ਵਾਲੀ ਸੀਗੀਆਂ। ਹਾਂ, ਤਾਂ ਮੈਂ ਜੋ ਫਾਦਰ ਸਾਹਿਬ ਦੀ ਹੈਲਪ ਕਰੀਏ, ਪੜ੍ਹਾਈ ਪੜੂਈ ਤਾਂ ਚਲੋ ਕੋਈ ਗੱਲ ਨਹੀਂ ਹੈਗੀ, ਜਿੰਨੀ ਕੁ ਆਪਾਂ ਨੂੰ ਲੋੜ ਹੈ ਉਹਨੇ ਪੜ੍ਹ ਲਈ ਸੀ, ਪੜ੍ਹ ਲਿੱਤੇ ਸੀਗੇ। ਬਾਅਦ 'ਚ ਫਿਰ ਖੇਤੀ 'ਚ ਆ ਗਏ ਜੀ। ਖੇਤੀ ਫਿਰ ਅਸੀਂ ਪੂਰੀ ਰੀਝਾਂ ਨਾਲ, ਦੋਵੇਂ ਭਰਾਵਾਂ ਨੇ ਖੂਬ ਰੀਝਾਂ ਨਾਲ ਕੀਤੀਆਂ। ਨਹਿਰ 'ਚ ਛਾਲ ਵੀ ਮਾਰ ਦਿੰਦੇ ਸੀ ਪਾਣੀ ਦੀ ਵਾਰੀ ਵੇਲੇ। ਪਾਣੀ ਦੀ ਵਾਰੀ, ਉਦੋਂ ਫਿਰ ਜਵਾਨ ਸੀਗੇ, ਕੋਈ ਡਰ ਡੁਰ ਲੱਗਦਾ ਨਹੀਂ ਸੀਗਾ, ਨਾ ਪਾਲੇ ਦਾ ਡਰ ਲੱਗਦਾ ਸੀ ਵੀ ਤੜਕੇ ਜੇ ਜਨਵਰੀ ਦੇ ਮਹੀਨੇ 'ਚ ਕਣਕ ਨੂੰ ਪਾਣੀ ਲਾਉਣਾ ਤਾਂ ਨਹਿਰ 'ਚ ਵੜ ਕੇ ਹੀ ਮੋਗਾ ਖੋਲਦੇ ਸੀਗੇ। ਪਾਣੀ ਸਾਰਾ ਦਿਨ ਸਾਰੀ ਰਾਤ, ਰਾਤ ਨੂੰ ਹੀ ਕਈ ਵਾਰ ਇਹੋ ਜਿਹਾ ਸਮਾਂ ਹੋ ਜਾਂਦਾ ਸੀ ਵੀ ਖਾਲੇ ਵੀ ਬਣਾਉਣੇ ਪੈਂਦੇ ਸੀ, ਉਹ ਵੀ ਅਸੀਂ ਰਾਤ ਨੂੰ ਹੀ ਕੱਢ ਦਿੰਦੇ ਸੀਗੇ ਖਾਲੇ ਵੀ। ਅੱਛਾ, ਖੜਕੇ ਦਾ ਪਾਣੀ ਲਾ ਦਿੰਦੇ, ਰਾਤੇ ਰਾਤ ਖਾਲ ਬਣਾ ਕੇ ਘੜਕੇ ਤੇ ਪਾਣੀ ਹੀ ਕਰ ਨਾਲ ਪਾਣੀ ਲਾ ਦਿੰਦੇ ਸੀਗੇ। ਵਾਹ ਜੀ। ਤੇ ਇਹ ਜਿਹੜਾ ਵੈਸੇ ਤਾਂ ਕਹਿਣ ਨੂੰ ਰਾਜਸਥਾਨ ਹੈ, ਪਰ ਇੱਥੇ ਆ ਕੇ ਲੱਗਦਾ ਨਹੀਂ, ਕਿਉਂਕਿ ਰਾਜਸਥਾਨ ਦੇ ਕਿਸੇ ਵੀ ਹਿੱਸੇ 'ਚ ਤੁਹਾਡੇ ਵਾਂਗੂ ਝੋਨਾ ਨਹੀਂ ਲੱਗਦਾ। ਇਹ ਤਾਂ ਹਰਿਆਣਾ ਪੰਜਾਬ 'ਚ ਰਲਦੀ ਜ਼ਮੀਨ ਹੈ ਜੀ। ਪਰ ਜਦੋਂ ਤੁਸੀਂ ਆਏ ਇੱਥੇ ਪੜ੍ਹਾਈ ਛੱਡ ਕੇ, ਉਦੋਂ ਹਾਲਾਤ ਕੀ ਸੀਗੇ? ਉਦੋਂ ਹਾਲਾਤ ਤਾਂ ਖੂਬ ਮਾੜੇ ਸੀ ਜੀ। ਸਾਡੇ ਇੱਥੇ ਪਾਣੀ ਦੇ ਹੜ੍ਹਾਂ ਆਉਂਦੀ ਸੀਗੀਆਂ ਤੇ ਝੋਨਾ ਸਾਰਾ ਡੁੱਬ ਜਾਂਦਾ ਸੀਗਾ ਸਾਰਿਆਂ ਦਾ, ਤੇ ਪਾਣੀ ਪਿੰਡ ਦੇ ਨਾਲ ਨਾਲ ਲੱਗ ਜਾਂਦਾ ਸੀ। ਫਿਰ ਧੀਰੇ ਧੀਰੇ ਕਰਕੇ ਅਸੀਂ ਬੰਨੇ ਲਾਏ, ਫਿਰ ਉਹ ਬੰਨੇ ਅੱਡ ਉੱਡ ਲਾ ਲਿਆ ਸੀ ਹਰ ਘਰ ਦੇ ਆਪਦਾ ਆਪਦੇ, ਤੇ ਉਹ ਸਾਰੇ ਟੁੱਟ ਜਾਂਦੇ ਸੀਗੇ ਤੇ ਸਾਰੇ ਹੱਥ ਧੋ ਕੇ ਤਾਂ ਕਰਿਆ ਜਾਂਦੇ ਸੀ ਵੀ ਡੁੱਬ ਗਏ ਡੁੱਬ ਗਏ ਡੁੱਬ ਗਏ। ਅੱਛਾ, ਉਹਦੇ ਬਾਅਦ 'ਚ ਫਿਰ ਸਾਡੇ ਬਜ਼ੁਰਗਾਂ ਨੇ ਆਹ ਲਾਈਨ ਫਿਕਸ ਕੀਤੀ ਵੀ ਇੱਕ ਬੰਦੇ 'ਤੇ ਆ ਜਾਓ ਸਾਰੇ ਪਰਿਵਾਰ ਵਾਲੇ। ਠੀਕ ਆ। ਫਿਰ ਅਸੀਂ ਇੱਕ ਬੰਨੇ 'ਚ ਆਏ, ਸਾਰੇ ਉਹਨਾਂ ਦੀ ਰਾਖੀ ਰੱਖੀ, ਫਿਰ ਸਾਡੇ ਫਸਲਾਂ ਆਉਣ ਲੱਗੀਆਂ, ਵਰਨਾ ਸਾਡੇ ਫਸਲਾਂ ਖਤਮ। ਕਣਕ ਵੀ ਕਈ ਵਾਰ ਤਾਂ ਹੜ੍ਹਾਂ 'ਚ ਡੁੱਬ ਜਾਂਦੀ ਸੀ। ਹੜ੍ਹਾਂ 'ਚ ਵੀ ਡੁੱਬਦੀ ਸੀ ਤੇ ਇਹ ਵੀ ਸੀ ਵੀ ਟਿੱਬੇ ਹੋਣ ਕਰਕੇ ਚੀਜ਼ਾਂ, ਰੇਤਲਾ ਵਾਹਣ ਸੀਗਾ, ਗੁਆਰਾ ਵੀ ਨਹੀਂ ਉੱਗਦਾ ਸੀਗਾ, ਅੰਧੇਰੀਆਂ ਇੰਨੀ ਵਗਦੀ ਸੀ ਵੀ ਉੱਡ ਜਾਂਦਾ ਸੀ, ਗੁਆਰਾ ਹੀ ਉੱਡ ਜਾਂਦਾ ਸੀਗਾ। ਅੱਛਾ, ਹਾਂਜੀ। ਤੇ ਹੁਣ ਧੀਰੇ ਧੀਰੇ ਜਿਵੇਂ ਜਿਵੇਂ ਪਾਣੀ ਲੱਗਦਾ ਗਿਆ ਨਹਿਰ ਦਾ, ਜ਼ਮੀਨਾਂ ਸਖ਼ਤ ਹੁੰਦੀ ਗਈਆਂ, ਨਾਲੇ ਕਰਾਵਾ ਕਰੂਆ ਮਾਰਦੇ ਰਹੇ ਅਸੀਂ, ਤੇ ਪਲੇਨ ਕਰਕੇ ਫਿਰ ਹੁਣ ਫਸਲਾਂ ਖੂਬ ਚੰਗੀਆਂ ਹੁੰਦੀਆਂ। ਮੈਂ ਨਾ ਅਕਸਰ ਇੱਕ ਗੱਲ ਕਰਦਾ ਹੁੰਦਾ ਬਾਈ ਵੀ ਸਾਡੇ ਜਿਹੜੇ ਪਿਓਆਂ ਦੀ ਪੀੜ੍ਹੀ ਆ, ਮਤਲਬ ਮੇਰੇ ਬਾਪੂ ਵਾਲੀ ਪੀੜ੍ਹੀ ਆ ਤੇ ਉਹਨਾਂ ਤੋਂ ਪਿਛਲੀ ਪੀੜ੍ਹੀ ਆ, ਉਹ ਸਾਡੀ ਪੀੜ੍ਹੀ ਤਾਂ ਸਿਰਫ ਉਹਦਾ ਇੱਕ ਆਨੰਦ ਆ ਮਾਣ ਰਹੀ ਆ, ਅਸਲ ਤੁਸੀਂ ਜਿਵੇਂ ਮਿਹਨਤ ਕਰੀ ਆ ਤੇ ਜਿਹੜੀ ਪਹਿਲਾਂ ਮਿਹਨਤ ਹੋਈ ਆ, ਹੈ ਨਾ, ਦਾਦਾ ਜੀ ਦੇ ਟਾਈਮ ਤੋਂ, ਹੈ ਨਾ, ਉਹਨਾਂ ਦਾ ਸੰਘਰਸ਼ ਸੀ ਜਿਹੜੀ, ਹੈ ਨਾ, ਇਹ ਸਾਨੂੰ ਗੋਡ ਗਿਫਟ ਹੀ ਮਿਲਿਆ ਜੀ ਮਿਹਨਤ ਦਾ ਤਾਂ। ਦਾਦਾ ਜੀ ਤੋਂ, ਫਾਦਰ ਸਾਹਿਬ ਕੋਲ ਆ ਗਈ, ਫਾਦਰ ਸਾਹਿਬ ਤੋਂ ਮਿਹਨਤ ਅਸੀਂ ਪੜ੍ਹ ਲਈ ਵੀ ਜਿਵੇਂ ਉਹਨਾਂ ਦੀ ਜਿਹੜੀ ਸਿਸਟਮ ਸੀਗਾ ਨਾ, ਹਾਲੇ ਤੱਕ ਅਸੀਂ ਉਹਨੂੰ ਬਰਕਰਾਰ ਰੱਖ ਰੱਖਿਆ ਹੈਗਾ ਵੀ ਆਪਦਾ ਕੰਮ ਨਾ ਛੱਡੋ, ਪੈਲੀ ਜਿਹੜੀ ਆ ਉਹ ਸਾਰੀ ਘਰੂ ਕਾਸ਼ਤ ਕਰਦੇ ਹਾਂ ਅਤੇ ਸਟੱਡ ਫਾਰਮ ਵੀ ਹੈ ਤਾਂ ਵੀ ਆਪਾਂ 24 ਘੰਟੇ ਇਹਨੂੰ ਸੰਭਾਲਦੇ ਹਾਂ, ਬਾਹਰ ਭਿੱਤਰ ਵੀ ਜਾਣਾ ਪੈਂਦਾ ਹੈ ਤਾਂ ਵੀ ਅਸੀਂ। ਸਟੱਡ ਫਾਰਮ ਵਾਲੇ ਪਾਸੇ ਕਿਵੇਂ ਆ ਗਏ? ਸਟੱਡ ਫਾਰਮ ਵਾਲੇ ਪਾਸੇ ਸ਼ੌਕ ਸੀਗਾ ਜੀ ਵੀ ਇਹ ਕਿਹੋ ਜਿਹਾ ਜਾਨਵਰ ਹੈ, ਘੋੜਾ ਈਸ਼ਵਰ ਦਾ ਮਤਲਬ ਰੂਪ ਹੀ ਸਮਝ ਲਓ ਵੀ ਕਿਸੇ ਨੇ ਇੱਕ ਵਾਰ ਵੇਖ ਲਿਆ ਨਾ ਤਾਂ ਉਹ ਫਿਰ ਇਸ ਤੋਂ ਮੁੜ ਕੇ ਨਹੀਂ, ਚਾਹੇ ਉਹ ਕਿੰਨੀ ਵੱਡੀ ਗੱਡੀ 'ਤੇ ਜਾਂਦਾ ਹੋਵੇ, ਰੋਕ ਕੇ ਗੱਡੀ ਲੈ ਕੇ ਉੱਤਰ ਕੇ ਫਿਰ ਘੋੜਾ ਵੇਖੂਗਾ। ਘੋੜਾ ਤਾਂ ਸਵਰਗ ਹਰੇਕ ਨੂੰ ਚਾਹੀਦਾ। ਹਾਂਜੀ। ਅਤੇ ਫਿਰ ਕਹਾਣੀ ਕਿਵੇਂ ਬਣੀ? ਮੈਂ ਉਹ ਘੋੜੀ ਵਾਲੀ ਕਹਾਣੀ ਵੀ ਸੁਣੀ ਹੈ ਵੀ ਤੁਸੀਂ ਲੈ ਕੇ ਗਏ ਸੀ ਅਤੇ ਪਹਿਲੀ ਵਾਰ 'ਚ ਉਹ ਨਾਮ ਜਿੱਤ ਗਏ। ਹਾਂਜੀ, ਅਸੀਂ 2011 'ਚ ਲੈ ਕੇ ਗਏ ਸੀ ਮੁਕਤਸਰ ਨੈਸ਼ਨਲ ਲਾਈਵ ਸਟੋਕ ਚੈਂਪੀਅਨਸ਼ਿਪ 'ਚ। ਹਾਂ, ਅਤੇ ਆਪਣੀ ਘੋੜੀ ਆਲ ਇੰਡੀਆ 'ਚ ਮਤਲਬ ਅਦਰ ਸਟੇਟ ਦੇ ਵਿੱਚ ਫਸਟ ਆਈ ਸੀ। ਹਾਂ, ਫਿਰ ਪੰਜਾਬ ਨਾਲ ਪਾਰਟੀਸਪੇਟ ਕੀਤਾ, ਫਸਟ ਰਨਰ ਅਪ ਰਹੀ ਆਲ ਇੰਡੀਆ ਚੈਂਪੀਅਨ ਦੇ ਵਿੱਚ।
अच्छा ओदे बाद च धीरे धीरे फिर साडा शौक वधदा गया ते फिर असी संभाल केयर वगैरह सारी उस हिसाब नाल जेडे भी खरीद के भी लियाए तां भी ब्रीडिंग कीती तां भी फर्स्ट ऑफ ऑल हमने मतलब काले कांटे दी जेडी ब्रीडिंग सी ना सब तो पहला असी कीती साडे पिंड वालियां ने ਉਹ ਖੁਦ ਉਹਨਾਂ ਦੇ ਮਾਲਿਕ ਮਤਲਬ ਆਏ ਸੀਗੇ ਉੱਥੋਂ ਬਾਹਰੋਂ ਘੋੜੀਆਂ ਵੇਖ ਕੇ ਗਏ ਉਹਨਾਂ ਨੇ ਯੈਸ ਕੀਤਾ ਫਿਰ ਅਸੀਂ ਜਾਖੜ ਸਾਹਿਬ ਦੀ ਸਿਫਾਰਸ਼ ਪਾ ਕੇ ਫਿਰ ਉਹਨਾਂ ਨੂੰ ਮਤਲਬ ਮਨਾਇਆ ਵੀ ਤੁਸੀਂ ਸਾਡੇ ਪੰਛੀ ਘੋੜੀਆਂ ਭਰੋ ਅੱਛਾ ਫਿਰ ਉਹਦੇ ਬਾਅਦ 'ਚ ਫਿਰ ਸਾਡਾ ਸਾਡੇ ਪਿੰਡ ਦਾ ਸਾਰਾ ਰੁਝਾਨ ਪਰ ਤੁਹਾਡੇ ਪਿੰਡ ਦਾ ਇੰਨਾ ਰੁਝਾਨ ਕਿਉਂ ਆ ਜੀ ਵੀ ਇੱਥੇ ਇੰਨੇ ਜ਼ਿਆਦਾ ਘੋੜੇ ਲੋਕ ਪਾਲਦੇ ਆ ਵੀ ਕਿਸੇ ਸਮੇਂ ਤਾਂ ਬਹੁਤ ਹੀ ਜ਼ਿਆਦਾ ਸੀ ਹਾਂਜੀ ਹਾਂਜੀ ਹੁਣ ਕਿਉਂਕਿ ਘੋੜੇ ਥੋੜੇ ਮਹਿੰਗੇ ਹੋ ਗਏ ਹਨਾ ਚੀਜ਼ਾਂ ਦਾ ਫਰਕ ਵੀ ਆਇਆ ਪਰ ਫਿਰ ਵੀ ਬਹੁਤ ਲੋਕ ਪਾਲਦੇ ਆ ਪਹਿਲੇ ਤਾਂ ਕੀ ਸੀ ਕੋਈ ਵੀ ਬਰੀਡ ਮਤਲਬ ਨੁਕਰੇ ਦਾ ਸ਼ੌਕ ਸੀਗਾ ਪੰਜਾਬ 'ਚ ਤੇ ਪੰਜਾਬ ਦੇ ਲੱਗਦਾ ਹੀ ਏਰੀਆ ਸਾਡਾ ਸੀਗਾ ਤਾਂ ਕੋਈ ਵੀ ਚੰਬੀ ਘੋੜੀ ਵੇਖ ਲਈ ਉਹ ਖਰੀਦ ਲਿਓ ਆਪਣੇ ਨੁਕਰੇ ਬੱਚੇ ਦੇਊਗੀ ਹੁਣ ਧੀਰੇ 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 ਜਿਵੇਂ ਸਮਾਂ ਬਦਲਦਾ ਗਿਆ ਲੋਕ ਟਰੂਥ ਟੂ ਬਰੀਡ 'ਚ ਆ ਗਏ ਵੀ ਬਰੀਡ ਜਾਂ ਤਾਂ ਨੁਕਰੀ ਪਿਓਰ ਜਾਂ ਮਾਰਵਾੜੀ ਪਿਓਰ ਜਿਹੜੀ ਵੀ ਕਰਨੀ ਹੈ ਕੋਈ ਇੱਕ ਕੰਮ ਕਰ ਲਓ ਤੁਸੀਂ ਕਿਹੜੀ ਚਾਲੜਾ ਮੇਰੇ ਮਾਰਵਾੜੀ 'ਚ ਅਸੀਂ ਫਿਰ ਮਾਰਵਾੜੀ ਫੋਕਸ ਕਰਤਾ ਫੋਕਸ ਕਰਤਾ ਕਿਉਂ ਸਾਡੇ ਫਿਰ ਜੋਧਪੁਰ ਵੀ ਸ਼ੋਅ ਲੱਗਦੇ ਸੀਗੇ ਉੱਥੇ ਵੀ ਅਸੀਂ ਪਾਰਟਿਸਪੇਟ ਕਰਦੇ ਸੀ ਪੁਸ਼ਕਰ 'ਚ ਕਰਦੇ ਸੀ ਬਾਲੋਤਰਾ 'ਚ ਕਰਦੇ ਸੀ ਤੇ ਸਾਡੇ ਪਿੰਡ 'ਚ ਵੀ ਅਸੀਂ ਪਹਿਲਾਂ ਮੇਲਾ ਲਾਇਆ ਤੁਹਾਡੇ ਲਈ ਮੈਟਰ ਕੀ ਕਰਦਾ ਮੰਨ ਲਓ ਤੁਸੀਂ ਕੋਈ ਘੋੜਾ ਜਾਂ ਘੋੜੀ ਲੈਣੀ ਆ ਹਾਂਜੀ ਤੁਹਾਡੇ ਲਈ ਉਹਦੀ ਬਲੱਡ ਲਾਈਨ ਮੈਟਰ ਕਰਦੀ ਆ ਹਾਈਟ ਮੈਟਰ ਕਰਦੀ ਆ ਕੀ ਮੈਟਰ ਕਰਦੀ ਆ ਉਹਦੀ ਜਿਹੜੀ ਬਿਊਟੀ ਹੋਣੀ ਚਾਹੀਦੀ ਹੈ ਜੀ ਉਹਦੇ ਵਿੱਚ ਹਾਈਟ ਮਤਲਬ ਵਾਲੀ ਹਾਈਟ ਤਾਂ ਫਿਰ ਉੱਠ ਹੀ ਲੈ ਲਵੇ ਬੰਦਾ ਵੀ ਹਾਈਟ ਦਾ ਕੀ ਇੰਨਾ ਵੀ ਹਾਈਟ ਜਿਵੇਂ ਜਿਵੇਂ ਹਾਈਟ ਵੱਧਦੀ ਜਾਊਗੀ ਉਹਦੀ ਬਿਊਟੀ ਘੱਟਦੀ ਜਾਊਗੀ ਠੀਕ ਆ ਓਨੀ ਬਿਊਟੀ ਨਹੀਂ ਹੋਊਗੀ ਅਸੀਂ ਤਾਂ ਮੰਨਦੇ ਵੀ 61-62 ਹਾਈਟ ਦਾ ਘੋੜਾ ਘੋੜੀ ਹੋਵੇ ਉਹਦੀ ਬਿਊਟੀ 'ਚ ਅਤੇ 65 ਇੰਚ ਦੀ ਘੋੜੇ ਦੀ ਬਿਊਟੀ 'ਚ ਰਾਤ ਦਿਨ ਦਾ ਫਰਕ ਮਿਲੂਗਾ ਤੁਹਾਨੂੰ ਚਲੋ ਇਹ ਵੀ ਸਹੀ ਆ ਪੁਰਾਣੇ ਟਰੈਕਟਰਾਂ ਦੇ ਮਗਰ ਇੰਨਾ ਕਿਵੇਂ ਪਏ ਹੋ ਕਬਾੜ ਇੰਨਾ ਜਮ੍ਹਾਂ ਕਰ ਰੱਖਿਆ ਨਹੀਂ ਉਹ ਸ਼ੌਕ ਸੀ ਜੀ ਜਿਹੜਾ ਵੀ ਮਤਲਬ ਚੀਜ਼ ਜਿਵੇਂ ਟਰੈਕਟਰ ਹੈ ਤਾਂ ਟਰੈਕਟਰ ਵੀ ਪੂਰਾ ਮਤਲਬ ਸੰਭਾਲ ਕੇ ਰੱਖਣਾ ਜਿਹੜੀ ਵੀ ਮਸ਼ੀਨਰੀ ਹੈਗੀ ਉਹਦਾ ਟਾਈਮ ਟੂ ਟਾਈਮ ਤੇਲ ਘਰੇ ਹੀ ਬਦਲਣਾ ਅਸੀਂ ਆਪ ਹੀ ਬਦਲ ਲੈਂਦੇ ਸੀ ਮੈਂ ਇੱਕ ਹੋਰ ਗੱਲ ਦੱਸਦਾ ਰਹਿਣਾ ਜਾਵੇ ਬਾਈ ਜੀ ਅਰਗੇ ਟਰੈਕਟਰ ਇਹਨਾਂ ਦੇ ਘਰੇ ਖੜਾ ਹੈ ਕਿਰਲੋਸਕਰ ਆ ਜਿਹੜਾ ਕਿੰਨੇ ਮਾਡਲ ਚਾਰ ਸਿਲੰਡਰ ਕਿੰਨੇ ਮਾਡਲ ਹੈ 78 ਮਾਡਲ ਹੈ ਜੀ 78 ਮਾਡਲ 76 ਮਾਡਲ ਹੈ ਤੇ ਉਹਦਾ ਇੰਜਣ ਪਹਿਲਾਂ ਹੀ ਤਿਆਰ ਕਰਕੇ ਸਾਈਡ ਤੇ ਕੱਢ ਰੱਖਿਆ ਇੱਕ ਲਈਦਾ ਵੀ ਜੇ ਕਿਤੇ ਖਰਾਬ ਹੋ ਗਿਆ ਕੱਲ ਨੂੰ ਸਮਾਨ ਨਾ ਮਿਲਿਆ ਤਾਂ ਸਾਡੇ ਕੋਲ ਪਿਆ ਹੋ ਗੇਅਰ ਬਾਕਸ ਵੀ ਅਸੀਂ ਰੱਖ ਰੱਖਿਆ ਹੈਗਾ ਵੀ ਗੇਅਰ ਦੀ ਕੋਈ ਗਰਾਰੀ ਦੀ ਲੋਡ ਪਵੇ ਤਾਂ ਅਸੀਂ ਘਰੇ ਹੀ ਪਾ ਲੈਂਦੇ ਇਹ ਫਿਰ ਕਿਉਂ ਇੰਨਾ ਵੀ ਮਿਲਦੇ ਨਹੀਂ ਜੀ ਸਮਾਨ ਇਹਦੇ ਨਹੀਂ ਪਰ ਲੋਕ ਤਾਂ ਆਇਆ ਥੋੜਾ ਹੁਣ ਨਵਾਂ ਵੀ ਇੱਕ ਟਰੈਕਟਰ ਖੜਾ ਪੁਰਾਣੇ ਨਾਲ ਇੰਨਾ ਮੋਹ ਪੁਰਾਣਾ ਉਹ ਮੋਹ ਤਾਂ ਐਵੇਂ ਸੀਗਾ ਜੀ ਉਹਨੇ ਕੰਮ ਬਹੁਤ ਕੀਤਾ ਜਿਵੇਂ ਪਹਿਲਾਂ ਬਲਦਾਂ ਨਾਲ ਪਿਆਰ ਪੈ ਜਾਂਦਾ ਟਰੈਕਟਰ ਨਾਲ ਪਿਆਰ ਪੈ ਜਾਂਦਾ ਉਹ ਬਜ਼ੁਰਗਾਂ ਦੀ ਨਿਸ਼ਾਨੀ ਸੀ ਸਾਡੀ ਆਏ ਤਾਂ ਕਰਕੇ ਉਹਨੂੰ ਨਿਸ਼ਾਨੀ ਨੂੰ ਸੰਭਾਲ ਕੇ ਰੱਖਿਆ ਵੀ ਉਹਦੀ ਆਉਣ ਰੰਗ ਰੁੰਗ ਕਰਾ ਕੇ ਉਹਨੂੰ ਅੰਦਰ ਠਲਤਾ ਵੀ ਕੋਈ ਹੁਣ ਨਵੇਂ ਟਰੈਕਟਰ ਲੈ ਲਏ ਤਾਂ ਉਸ ਤੋਂ ਕਾਸਤ ਕਰਦੇ ਫਿਰ ਹੁਣ ਪਾਵਰ ਸਟੀਅਰਿੰਗ ਔਰ ਪਹਿਲਾਂ ਪੁਰਾਣੇ ਦੇ ਕੰਮ ਲੈਂਦੇ ਹੋ ਅਜੇ ਵੀ ਹਾਂ ਲੈਂਦੇ ਹਾਂ ਜੀ ਉਹ ਪੁਰਾਣਾ ਜਿਹੜਾ ਦੂਜਾ ਟਰੈਕਟਰ ਉਹ ਚੱਲੀ ਜਾਂਦਾ ਹੈ ਉਸ ਤੋਂ ਸਾਰਾ ਰੋਟੋਵੇਟਰ ਝੋਨੇ 'ਚ ਮਾਰਦੇ ਹਾਂ ਔਰ ਮਾਰਦੇ ਹਾਂ ਸਾਰਾ ਕੰਮ ਉਸ ਤੋਂ ਹੀ ਲੈਂਦੇ ਹਾਂ ਅਸੀਂ ਤੁਸੀਂ ਬਹੁਤ ਹੁਸ਼ਿਆਰ ਸੀ ਪੜ੍ਹਾਈ 'ਚ ਹਾਂਜੀ ਪਲੱਸ ਟੂ ਕੀਤੀ ਹੈ ਤੁਸੀਂ ਨੋਨ ਮੈਡੀਕਲ ਨੋਨ ਮੈਡੀਕਲ 'ਚ ਡਿਸਟਿੰਕਸ਼ਨ ਮਾਰਕਸ ਆਏ ਸੀ ਜੀ ਜਦੋਂ ਆਏ ਹੋਣੇ ਫਿਜ਼ਿਕਸ ਕੈਮਿਸਟਰੀ ਮੈਥਮੈਟਿਕਸ ਦੇ ਵਿੱਚ ਜਦੋਂ ਆਏ ਹੋਣੇ ਆ ਤੇ ਫਿਰ ਪੱਕਾ ਇਹ ਤਾਂ ਸੁਣਿਆ ਹੀ ਹੋਣਾ ਵੀ ਇਹ ਪੜ੍ਹੇ ਲਿਖੇ ਜੇ ਮੁੰਡੇ ਕਿਵੇਂ ਆ ਗਏ ਭਾਈ ਲੋਕ ਕਹਿੰਦੇ ਹੁਣ ਸਹੀ ਹੈ ਜੀ ਕਹਿੰਦੇ ਹੀ ਇਹ ਪਰਿਵਾਰ ਵਾਲੇ ਵੀ ਕਹਿੰਦੇ ਸਾਰੇ ਕਹਿੰਦੇ ਵੀ ਇਹ ਵਾਪਿਸ ਆ ਗਏ ਪੜ੍ਹ ਕੇ ਨਹੀਂ ਆਏ ਐ ਨਹੀਂ ਹੋਇਆ ਉਹ ਨਹੀਂ ਹੋਇਆ ਪਰ ਸਾਡਾ ਇੱਕ ਹੀ ਮਨ ਸੀਗਾ ਵੀ ਆਪਾਂ ਖੇਤੀਬਾੜੀ ਕਰਨੀ ਹੈ ਉਹ ਮਨ ਲਾ ਕੇ ਕਰਨੀ ਮਨ ਲਾ ਕੇ ਕਰਨੀ ਹੈ ਮਤਲਬ ਮਨ ਲਾ ਕੇ ਕੀਤਾ ਐ ਨਹੀਂ ਵੀ ਕੋਈ ਬਸ ਕਿਤੇ ਸਰੀਰ ਚੁਰਾ ਲਿਆ ਜਾਂ ਕੰਮ ਤੋਂ ਨੀਵੀਂ ਪਾ ਲਈ ਜਾਂ ਭੱਜ ਗਏ ਇੱਧਰ ਭੱਜ ਗਏ ਉੱਧਰ ਭੱਜ ਗਏ ਉਹ ਨਹੀਂ ਕਿੰਨੇ ਵਜੇ ਉੱਠਦੇ ਹੋ ਅਸੀਂ ਉੱਠ ਜਾਂਦੇ ਜੀ 5 ਵਜੇ ਸੋਨੇ ਕਿੰਨੇ ਵਜੇ ਸੋਨੇ 11 ਵਜ ਜਾਂਦੇ ਆ ਜੀ ਇੱਥੋਂ ਦਾਣਾ ਦੂਣਾ ਘੋੜੀਆਂ ਨੂੰ ਪਾ ਕੇ ਖੇਤਾਂ 'ਚ ਗੇੜਾ ਮਾਰ ਮੂਰ ਕੇ ਸਾਰਿਆਂ ਦਾ ਸਿਸਟਮ ਵੇਖ ਕੇ ਤੇ ਰਾਤ ਨੂੰ ਲਾਈਟ ਆਉਂਦੀ ਹੈ ਤਾਂ ਫੋਨ ਕਰਦੇ ਹਾਂ ਬੰਦਿਆਂ ਨੂੰ ਵੀ ਮੋਟਰ ਚੱਲੀ ਕਿ ਨਹੀਂ ਚੱਲੀ ਉਹ ਕਹਿੰਦੇ ਚੱਲ ਗਈ ਤਾਂ ਸਾਰਾ ਸੰਭਾਲ ਕੇ ਫਿਰ ਪੈਂਦੇ ਹਾਂ ਅਸੀਂ ਤੇ ਤੜਕੇ 5 ਵਜੇ ਫਿਰ ਉੱਠਦੇ ਸਾਰੀ ਪਹਿਲਾ ਕੰਮ ਖੇਤ 'ਚ ਹੀ ਹੁੰਦਾ ਹੈਗਾ ਵੀ ਖੇਤ ਗੇੜਾ ਮਾਰ ਕੇ ਆਉਣਾ ਰਾਤ ਨੂੰ ਕਿੰਨਾ ਕੁ ਪਾਣੀ ਲੱਗਿਆ ਕਿਤੇ ਟੁੱਟਿਆ ਤਾਂ ਨਹੀਂ ਨੁਕਸਾਨ ਤਾਂ ਨਹੀਂ ਹੋਇਆ ਬੰਦੇ ਕਈ ਵਾਰ ਥੱਕੇ ਹੁੰਦੇ ਸੌ ਜਾਂਦੇ ਹੈਗੇ ਫਿਰ ਉਹਨਾਂ ਦੇ ਵਾਸਤੇ ਦੁੱਧ ਲੈ ਜਾਂਦੇ ਹੈ ਚਾਹ ਬਣਾ ਲਿਓ ਪੀ ਲਿਓ ਤੁਸੀਂ ਸਾਰਾ ਖਾਣਾ ਖੁਣਾ ਸਾਡਾ ਇੱਥੇ ਘਰੇ ਬਣਦੇ ਸਭ ਬੰਦਿਆਂ ਦਾ ਪਰ ਇਹ ਵੀ ਕਮਾਲ ਆ ਵੀ ਤੁਹਾਡੇ ਪਰਿਵਾਰ ਨੇ ਕਦੇ ਵੀ ਨਸ਼ੇ ਨੂੰ ਨਹੀਂ ਛੋਇਆ ਨਹੀਂ ਜੀ ਨਹੀਂ ਛੋਇਆ ਜੀ ਬਿਲਕੁਲ ਵੀ ਸਾਡੇ ਦਾਦਾ ਜੀ ਵੀ ਕਦੇ ਕਿਸੇ ਨੇ ਨਿਸ਼ਾਨੀ ਕੀਤਾ ਨਾ ਫਾਦਰ ਸਾਹਿਬ ਨੇ ਕੀਤਾ ਨਾ ਜੀ ਵੀ ਨਹੀਂ ਕੀਤਾ ਵੀ ਕਦੇ ਅੱਜ ਥੱਕੇ ਵੇ ਹੱਥ ਨੇ ਲਾ ਲਈ ਨਹੀਂ ਬਿਲਕੁਲ ਥੱਕਦੇ ਸੀਗੇ ਹੀ ਨਹੀਂ ਜੀ ਅੱਛਾ 5-5 ਲੀਟਰ ਤਾਂ ਦੁੱਧ ਪੀ ਜਾਂਦੇ ਸੀ ਖੜੇ ਖੜੇ ਜਗਦਾ ਮੂੰਹ ਲਾ ਕੇ ਨਾ ਦੁੱਧ ਪੀ ਜਾਣਾ ਘਿਓ ਖਾਣਾ ਡੇਲੀ ਤੇ ਕੰਮ
तीन दिन तीन रात लगातार मेरा ट्रैक्टर चलाया गया। अच्छा। हाँ जी, उतरते ही नहीं सी असी, बस कोई रोटी खाण वास्ते या चाह पीण वास्ते उतरते सीगे। हाँ। वरना उतरते नहीं, सारी रात बाउना तड़के तैयार कर देंगे सी पहली जिन्नी बीजनी है कणक वेले या और भी कोई। हाँ। रात नूं करावा मारना तो रात नूं ही करावा मार देंगे सी। पर लग पे जड़े नूं लग गए, सोचे ही नहीं पर है भी जेड़ा कम किया ना वो रीझा नाल ही किया, ऐ नहीं भी आपां कोई आ इत्थे कर लिया फिर वो छड़ता दूजा कर लिया दूजा छड़ता तीजा कर लिया। तुहाडी बेटी जज है? हाँ जी। ते बाकी दो बेटे जेड़े वो आईएएस दी तैयारी कर रहे? आरएएस दी तैयारी कर दे। हाँ हाँ जी। ते एक थोड़ा जेड़ा भतीजा? हाँ जी। वो आ गया वापस घोड़िया दे कम सांभण दे लई? सांभण लई, वो कहंदा मैं पढ़ लिया, वो कहंदा भी मैं ओदी शादी करती असी पहला। अच्छा। सब ते छोटे दी शादी पहला करती, वड्डे वो कुआरे है गए हले। पहला ये सारा गेटअप जेड़ा सीगा वो मेरा फ्रंट से सीगा घर दे विच। ठीक है जी। फिर मैं उत्थे मकान पा लिया, जेड़े पुराने बुजुर्गों के मकान से वो नीवे रह गए सीगे। हाँ। तो बारिश दे विच पानी पूनी अंदर पड़ जाता सीगा। हाँ। फिर मकान उत्थे पा के आ स्टड फार्म सारा मैं पिछे ले। कट्ठे रहने हो हजे भी दोनों? हाँ, कट्ठे सारे ही कट्ठे हैं जी। किन्ना टोटल परिवार किन्ने जणे दा फिर? असी तो साडे माता जी है। हाँ। दो भरा सी है, दो बहुआ हो गई। हाँ। तो साडे चार बच्चे है, एक बेटी की शादी कर दी, तीन बच्चे है, इन्ना परिवार है। सारे कट्ठे? सारे कट्ठे, कट्ठे खाना। कोई कदे दिक्कत नहीं आई? नहीं जी, कोई दिक्कत नहीं। वो है नहीं मन से भी आपा कोई बेईमानी कर, बेईमानी वाली गल ही नहीं है जी। छोटा भरा है जेड़ा वो खेती संभालदा है, फादर एक्सपायर होने बाद च, ते मैं बाहर दा ते कोड़ियां काड़ियां दा कम ये संभाल लैंदा। नाले इहदे नाल साडी होर भी जिवें खेती फसल दी इहदी भी इनकम वध गई जी, घोड़ियां दी भी हुण, ते नाले बिजनेस हो गया, नाले शौक हो गया, नाले किथे इधर उधर फिरना नहीं भी। कई दी आदत होती है पिंड जे वग जाओ उत्थे गल्लां कर ली, इत्थे कर ली, उत्थे ताश खेल ली, वो कम नहीं करदे आपां। आपदे तड़के आए खेत च लगे रहे, सारा दिन इत्थे ही मिलांगे। कोई भी रिश्तेदार आंदा सी उहनां नूं इत्थे ही मिलदे, घरे नहीं मिलदे उहनां नूं। आए तो फिर कहते होने रिश्तेदार जो आता हो भी यार एडे सरदार हो, तुम इन्नी मेहनत कर ली, हूँ बैठो आराम ना चिट्टे पा के। नहीं नहीं हाले किते, तो बथेरी मेहनत और करनी है जी। आप 53 साल उम्र हुई है जी। हाँ। कोई वाली उम्र भी नहीं, पर मेहनत करनी चाहिए जी बंदे, जिन्ने तक शरीर चलता रहे। साढ़े माता जी है, मतलब माँ का प्यो का दोवें का रोल अदा करते हैं जी। ठीक है जी। हाँ, तो सानू कोई फिक्र नहीं रहता, सारा कम असी जे 10-10 दिन मेले च वग जाते तो पिछे घोड़िया संभालनी, खेत का कम भी संभाल दे गए। सवेरे 5 बजे उठ के तारा कट दे? हाँ, तारा कट दे। सर तो 4:30 बजे खड़े हो जाते जी। अच्छा। असी अद्धा घंटा लेट खड़े होंगे, माता जी साढ़े 4:30 बजे, नूहां भी 4:30 बजे खड़ी हो जाती है, तो फिर आली पाली जेडे सारे खड़े हो जाते टाइम नाल ही, तो टाइम नाल ही कम लग जाते। तो फिर दिने धुप होंगी, गर्मी होंगी, 3 घंटे रेस्ट कर लेंगे आराम नाल धुप च, ते दिने दिने कम ठीक होंदा है। ते सारा सब दे आली दे आली रखदे असी तां, उहनां दा खाणा खूणा सब घरे बणाउंदे, ऐ नहीं भी वो घरों टिफिन लेके आवे आपदा। उहनां नूं दुध भी पाउंदे आ, दही भी पाउंदे आ, परौंठे भी बणाउंदे आ, देसी घिओ दे मक्खण भी दिंदे आ, लस्सी भी सब कुछ घरों खवाउंदे भी। ਜਦੋਂ ਇਹ ਕੰਮ ਕਰਨਗੇ ਸਰੀਰ ਉਦੋਂ ਹੀ ਚੱਲੂਗਾ ਇਹਨਾਂ ਦਾ। ਹਾਂ, ਉਹ ਤਾਂ ਹੈ, ਜੇ ਉਹਨਾਂ ਨੇ ਇੱਥੇ ਦਾ ਕੰਮ ਕਰਨਾ ਜੇ। ਹੁਣ ਜਿਹੜਾ ਸਟੱਡ ਫਾਰਮ 'ਤੇ ਮੇਰਾ ਬੰਦਾ ਰੱਖਿਆ ਹੈਗਾ, ਉਹ ਹੜਤਾਲ ਹੈਗਾ, ਭਈਆ ਹੈਗਾ ਉਵੇਂ ਤਾਂ ਯੂਪੀ ਬਿਹਾਰ ਦਾ। ਹਾਂ। ਤਾਂ ਉਦੋਂ ਘਰ ਥਾਂ ਲੈ ਕੇ ਦਿੱਤੀ, ਫਿਰ ਘਰ ਪੁਆਇਆ ਉਹਨੂੰ, ਫਿਰ ਉਹਦੀ ਸ਼ਾਦੀ ਕੀਤੀ, ਉਹਦੇ ਛੋਟੇ ਭਰਾ ਦੀ ਸ਼ਾਦੀ ਕੀਤੀ, ਸਾਰਾ ਕੰਮ ਮਤਲਬ ਉਹ ਸਾਡਾ ਜ਼ਿੰਮੇਵਾਰ ਬੰਦਾ ਹੈਗਾ। ਉਹ ਰਾਤ ਨੂੰ ਮਤਲਬ ਸਾਰੀ ਰਾਤ ਘੋੜੀਆਂ ਸੰਭਾਲਣੀ, ਮੇਲੇ 'ਚ ਜਾਣਾ ਤਾਂ ਟਰੱਕ 'ਤੇ ਵਿੱਚ ਬਹਿ ਕੇ ਅਸੀਂ ਮਗਰ ਗੱਡੀ ਲਾ ਲੈਂਦੇ ਹਾਂ, ਅਤੇ ਨਾਲ ਹੀ ਜਾਂਦੇ ਹਾਂ ਅਸੀਂ। ਮਤਲਬ ਪੈਣਾ ਵੀ ਉੱਥੇ ਹੋਟਲਾਂ 'ਚ ਸਾਡੇ ਕਮਰੇ ਬੁੱਕ ਹੁੰਦੇ ਹੈ, ਪਰ ਅਸੀਂ ਪੈਂਦੇ ਵੀ ਘੋੜੀਆਂ ਕੋਲ ਹੀ ਹੈ, ਕਿਚਨ ਸਾਡੀ ਨਾਲ ਹੀ ਹੁੰਦੀ ਹੈਗੀ ਵੀ। ਜਦੋਂ ਵੀ ਬੰਦਾ ਰੋਟੀ ਖਾਣਾ ਚਾਹੁੰਦੇ ਆਪ ਖਾ ਲਏ, ਤੜਕੇ ਚਾਹ ਬਣਾ ਤੀ, ਨਾਲ ਹੀ ਰਸੋਈਏ ਨੂੰ ਨਾਲ ਹੀ ਲੈ ਕੇ ਜਾਂਦੇ, ਖਾਣਾ ਗਰਮ ਖਾਓ, ਕੁਛ ਵੀ ਬਣਾਓ, ਜਿਹੜੀ ਵੀ ਇੱਛਾ ਉਹ ਖਾਓ। ਕੰਮ ਬਸ ਕੰਮ ਕਰੋ, ਹਾਂ ਕੰਮ ਕਰੋ, ਕੰਮ ਹੇਰਾਫੇਰੀ ਨਹੀਂ ਹੋਣੀ ਚਾਹੀਦੀ, ਖਾਓ ਪੀਓ ਕੁਛ ਵੀ ਕਰੋ ਤੁਸੀਂ।
जे उन्होंने नॉन वेज खाने नॉन वेज बना लियो तुसी खा लियो आपां तां खांदे नहीं पर जिहड़े वी बंदे आ साडे नॉन वेज भी नहीं खांदे तुसी सिंपल दाल फुलका दाल फुलका बस ਹੁਣ ਉਹ ਡਾਕਟਰਾਂ ਨੇ ਉਹ ਵੀ ਬੰਦ ਕਰਤਾ ਵੀ ਦੁੱਧ ਕਿਉਂ ਨਹੀਂ ਖਾਣਾ ਦੇਸੀ ਗਾਇਆਂ ਰੱਖਦੇ ਆ ਦੇਸੀ ਗਾਇਆਂ ਦਾ ਘਿਓ ਹੈਗਾ ਹਾਂ ਦੇਸੀ ਗਾਇਆਂ ਦਾ ਦੁੱਧ ਪੀਂਦੇ ਸਾਰਾ ਕੰਮ ਮਤਲਬ ਜਿਵੇਂ ਪੁਰਾਣਾ ਬਜ਼ੁਰਗ ਛੱਡ ਕੇ ਗਏ ਸੀ ਨਾ ਅਸੀਂ ਤਾਂ ਉਸ ਲੀਕ ਨੂੰ ਹਟੇ ਨਹੀਂ ਹਲੇ ਹਟ ਗਏ ਉਸ ਦਿਨ ਹੀ ਸਾਡਾ ਸਿਸਟਮ ਫੇਲ ਹੋ ਜਾਊਗਾ ਫਿਰ ਕੋਈ ਉਹਨਾਂ ਨੇ ਕਿਹਾ ਸੀ ਮਤਲਬ ਕਦੇ ਵੀ ਯਾਰ ਆਹ ਚੀਜ਼ ਤੁਸੀਂ ਜਾਰੀ ਰੱਖੋ ਜਾਂ ਕੁਦਰਤੀ ਆ ਗਿਆ ਤੁਹਾਡੇ ਕੋਲ ਨਹੀਂ ਕੋਈ ਗੱਲ ਹੋਈ ਹੋਵੇ ਉਹਨਾਂ ਨਾਲ ਤੁਹਾਡੀ ਸਿਸਟਮ ਹੀ ਉਹਦਾ ਸੀ ਜੀ ਕਰਦਾ ਹਾਂ ਵੀ ਪਹਿਲੇ ਸਾਡੇ ਦਾਦਾ ਜੀ ਦਾਦੀ ਜੀ ਬਹੁਤ ਕੰਮ ਕਰਦੇ ਸੀ ਜੀ ਹਾਂ ਲੋਕ ਆਂਢ ਗੁਆਂਢ ਦੇ ਸਾਰੇ ਕਹਿੰਦੇ ਸੀ ਵੀ ਇੰਨਾ ਕੰਮ ਨਹੀਂ ਕਰ ਸਕਦੇ ਤਿੰਨ ਤਿੰਨ ਚਾਰ ਚਾਰ ਬੰਦਿਆਂ ਦਾ ਕੰਮ ਉਹ ਇਕੱਲਾ ਕਰ ਦਿੰਦੇ ਸੀਗੇ ਮਤਲਬ ਰਾਤ ਦਿਨ ਲੱਗੇ ਰਹਿੰਦੇ ਸੀਗੇ ਫਿਰ ਸਾਡੇ ਫਾਦਰ ਸਾਹਿਬ ਸੀਗੇ ਸਾਡੇ ਪੰਜ ਪਿੰਡਾਂ 'ਤੇ ਜ਼ਮੀਨ ਸੀਗੀ ਉਦੋਂ ਬਾਅਦ 'ਚ ਤਾਂ ਸੀਲਿੰਗ 'ਤੇ ਕੱਟ ਕੁੱਟ ਗਈ ਤਾਂ ਉਹ ਜਾਣਾ ਰੋਟੀ ਮਤਲਬ ਘਰੋਂ ਹੀ ਜਾਂਦੀ ਸੀਗੀ ਔਰ ਘਰੇ ਆ ਕੇ ਹੀ ਵਾਪਿਸ ਖਾਣੀ ਉਹਨਾਂ ਨੇ ਚਾਹੇ ਉੱਥੇ ਦੋ ਦਿਨ ਲੱਗੇ ਤਿੰਨ ਦਿਨ ਲੱਗੇ ਉਹ 10-15-20 ਰੋਟੀਆਂ ਇਕੱਠੀ ਲੈ ਜਾਂਦਾ ਉਹਨੂੰ ਤੱਤੀ ਕਰਕੇ ਖਾਂਦੇ ਰਹਿੰਦੇ ਜਦੋਂ ਬਾਈ ਅੱਜ ਕੱਲ੍ਹ ਤਾਂ ਕਬਾਇਨਾਂ ਆ ਗਈਆਂ ਜਦੋਂ ਇਹ ਹੜੰਬੇ ਹੜੰਬੇ ਜੇ ਹੋਣਗੇ ਉਦੋਂ ਤਾਂ ਬੜਾ ਔਖਾ ਹੋ ਜਾਂਦਾ ਡਰਮੀਆਂ ਪਹਿਲਾਂ ਛੋਟੀ ਡਰਮੀਆਂ ਹੁੰਦੀ ਸੀ ਉਹਦੇ ਨਾਲ ਸਾਰੀ ਦਿਹਾੜੀ 'ਚ 20-30 ਮਣ ਦਾਣੇ ਨਿਕਲਦੇ ਸੀ ਅੱਛਾ ਉਹਦੇ ਬਾਅਦ 'ਚ ਫਿਰ ਅਸੀਂ ਰਾਮਪੁਰਾ ਫੁੱਲ ਤੋਂ ਹੜੰਬਾ ਲਿਆਏ ਫਿਰ ਹੜੰਬੇ ਦੇ ਉੱਤੇ ਗਾਲੇ ਮੈਂ ਆਪ ਹੀ ਦਿੰਦਾ ਸੀਗਾ ਅਤੇ ਅਸੀਂ 300 ਮਣ ਦਾਣੇ ਡੇਲੀ ਦੇ ਕੱਢ ਦਿੰਦੇ ਸੀ ਮਤਲਬ ਬੰਦੇ ਆ ਤੋਂ ਉਹ ਜਿਹੜੇ ਭਾਰੀ ਹੈ ਨਾ ਉਹ ਨਹੀਂ ਅੱਪੜਦੀ ਸੀਗੀ ਉਸ ਤੋਂ ਪਹਿਲਾਂ ਆਪਾਂ ਫਾਰੀ ਕਰਦੇ ਹੁੰਦੇ ਸੀ ਕੰਮ ਨੂੰ ਕਮਾਲ ਪਰ ਰੋਟੀਆਂ ਵੀ ਫਿਰ ਸਾਡੇ ਕੋਲੇ ਹੀ ਰਹਿੰਦੀ ਸੀਗੀ ਵੀ ਖਾ ਲਿਓ ਚੜ ਜਾਓ ਖਾ ਲਿਓ ਕਿੰਨੀਆਂ ਖਾਂਦੇ ਰੋਟੀਆਂ ਦੀ ਕੋਈ ਗਿਣਤੀ ਨਹੀਂ ਫਿਰ ਵੀ ਦੱਸਤਾ ਦਿਓ ਰੋਟੀਆਂ ਤਾਂ ਦੱਸਣੀਆਂ ਪੈਣੀਆਂ ਬਾਈ ਦੱਸ ਕੇ ਹਰ 2 ਘੰਟੇ ਬਾਅਦ 'ਚ ਤਿੰਨ ਚਾਰ ਰੋਟੀਆਂ ਖਾ ਜਾਂਦੇ ਸੀ ਜੀ ਹਰ 2 ਘੰਟੇ ਬਾਅਦ ਹਾਂ ਤੇ 12 ਘੰਟੇ ਤੁਸੀਂ ਲਾਦੇ ਹੁੰਦੇ ਹੈ ਨਾ ਖੇਤ ਵੀ ਦੁੱਧ ਹੀ ਪੀਂਦੇ ਸੀਗੇ ਤੇ ਜਦੋਂ ਬਿਜਾਈ ਸ਼ੁਰੂ ਹੋ ਗਈ ਤਾਂ ਜਦੋਂ ਟਰੈਕਟਰ ਦੇ ਉੱਤੇ ਬਹਿ ਗਏ ਬਿਜਾਈ ਵਾਸਤੇ ਤਾਂ ਬਿਜਾਈ ਆਪ ਹੀ ਕਰਨੀ ਪੈਲੀ ਪੂਰੀ ਤਿਆਰ ਕਰਕੇ ਬਿਲਕੁਲ ਮਤਲਬ ਉਹਦੇ ਬਾਅਦ 'ਚ ਬਿਜਾਈ ਸਟਾਰਟ ਕਰਦੇ ਸੀਗੇ ਤੇ ਬਿਜਾਈ ਸਾਰੀ ਖਤਮ ਕਰਕੇ ਫਿਰ ਸਾਰੇ ਇੰਪਲੀਮੈਂਟ ਸਾਫ਼ ਕਰਕੇ ਧੋ ਕੇ ਗੈਰੇਜ 'ਚ ਲਾ ਦਿੰਦੇ ਸੀ ਜ਼ਿੰਦਗੀ ਅੱਗੇ ਨੂੰ ਸੌਖੀ ਹੋਈ ਕਿ ਔਖੀ ਹੋਈ ਆ ਜਿਹੜਾ ਸਮਾਨ ਹੈ ਯੋਗਾ ਮਸ਼ੀਨਾਂ ਕਿਵੇਂ ਲੱਗਦਾ ਤੁਸੀਂ ਤਾਂ ਦੋਨੇ ਚੀਜ਼ਾਂ ਦੇਖ ਲਈਆਂ ਹਨ ਨਹੀਂ ਉਵੇਂ ਤਾਂ ਸੌਖੀ ਹੈਗੀ ਪਰ ਜਿਹੜਾ ਪੁਰਾਣਾ ਸਮਾਂ ਸੀਗਾ ਉਹ ਚੰਗਾ ਸੀਗਾ ਜੀ ਉਹ ਕਿਵੇਂ ਉਹ ਤਾਂ ਪਰਿਵਾਰ ਦੇ ਸਾਰੇ ਇਕੱਠੇ ਬਹਿਣਾ ਇਕੱਠੇ ਉੱਠਣਾ ਤੇ ਨਾਲੇ ਆਪਦੀ ਕੋਈ ਗੱਲਬਾਤ ਹੁੰਦੀ ਸੀ ਪਰਿਵਾਰ ਬਹਿ ਕੇ ਹੁਣ ਤਾਂ ਇੱਕ ਦੂਜੇ ਦੀ ਲੱਤ ਖਿੱਚਦਾ ਹੈ ਵੀ ਚਲੋ ਠੀਕ ਹੈ ਐਂ ਫਸ ਗਿਆ ਤਾਂ ਚੰਗੀ ਗੱਲ ਹੈ ਇਹਦੇ ਐਂ ਹੋ ਗਿਆ ਤਾਂ ਚੰਗੀ ਗੱਲ ਹੈ ਪਹਿਲਾਂ ਉਹ ਗੱਲਾਂ ਨਹੀਂ ਸੀਗੀਆਂ ਮੈਂ ਜਦੋਂ ਆਇਆ ਬਜ਼ੁਰਗ ਨਾਲ ਹੀ ਰਹਿੰਦੇ ਸੀਗੇ ਸਾਰੇ ਇਕੱਠੇ ਉਹਨਾਂ ਦਾ ਆਪਸ 'ਚ ਪ੍ਰੇਮ ਹੁੰਦਾ ਸੀ ਚਾਹੇ ਉਹ ਅੱਡ ਉੱਡ ਹੋ ਪਰ ਇੱਕ ਦੂਜੇ ਕੋਲ ਡੇਲੀ ਆਉਣਾ ਬੈਠਣਾ ਆਪਦੇ ਸੁੱਖ ਦੁੱਖ ਦੀ ਪਰਿਵਾਰ ਦੀ ਗੱਲਾਂ ਕਰਨੀ ਰਿਸ਼ਤੇ ਨਾਤੇ ਜਿਹੜੇ ਕਰਨੇ ਬਜ਼ੁਰਗ ਆਖ ਦਿੰਦੇ ਸੀਗੇ ਉਹ ਰਿਸ਼ਤੇ ਫਾਈਨਲ ਔਰ ਵੱਡੇ ਦੀ ਸ਼ਰਮ ਸੀ ਬਹੁਤ ਜਿਹੜੀ ਮੈਨੂੰ ਲੱਗਦਾ ਵੱਡਾ ਜੇ ਸਾਹਮਣੇ ਆ ਜਾਂਦਾ ਤਾਂ ਨਹੀਂ ਵੀ ਹੈਨਾ ਬਹਿੰਦੇ ਨਹੀਂ ਸੀ ਸਾਡੇ ਤਾਂ ਅੱਛਾ ਨਹੀਂ ਬਹਿੰਦੇ ਸੀ ਸਾਡੇ ਤਾਂ ਜੇ ਅਗਰ ਜਵਾਕ ਨੇ ਵੀ ਖਿਲਾਉਣਾ ਹੈ ਤਾਂ ਦਾਦਾ ਦਾਦੀ ਨੇ ਖਿਲਾਉਣਾ ਮਦਰ ਫਾਦਰ ਉਹਨੂੰ ਲੈ ਨਹੀਂ ਸਕਦੇ ਸੀਗੇ ਅੱਛਾ ਇਹ ਸਿਸਟਮ ਹੁੰਦੇ ਸੀਗੇ ਵੀ ਬਜ਼ੁਰਗਾਂ ਦੀ ਡਿਊਟੀ ਹੈ ਬੱਚੇ ਸੰਭਾਲਣਾ ਔਰ ਉਸ ਟਾਈਮ 'ਤੇ ਤਾਂ ਕੀ ਹੈ ਮਤਲਬ ਮੇਰੇ ਦਾਦਾ ਜੀ ਦਾਦੀ ਜੀ ਸੀਗੇ ਤੇ ਜਵਾਕਾਂ ਨੂੰ ਵੀ ਹੈ ਨਾ ਜਦੋਂ ਖੇਤ ਜਾਂਦੇ ਸੀਗੇ ਤਾਂ ਟੋਕਰੇ ਥੱਲੇ ਰੱਖ ਦਿੰਦੇ ਸੀਗੇ ਕਿਵੇਂ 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 ਬਾਈ ਵੀ ਟੋਕਰਾ ਵੱਡਾ ਟੋਕਰਾ ਹੁੰਦਾ ਸੀ ਉਹਦੇ ਥੱਲੇ ਰੱਖ ਦਿੰਦੇ ਸੀਗੇ ਤੁਹਾਨੂੰ ਨਹੀਂ ਸਾਨੂੰ ਨਹੀਂ ਸਾਡੇ ਜਿਹੜੀ ਭੂਆ ਸੀਗੀ ਔਰ ਸੀਗੀ ਉਹਨਾਂ ਨੂੰ ਅੱਛਾ ਅੱਛਾ ਤੁਹਾਡੇ ਜਿਹੜੇ ਤੁਹਾਡੇ ਦਾਦਾ ਦਾਦੀ ਸੀ ਉਹ ਤੁਹਾਡੇ ਪਿਤਾ ਜੀ ਜਿਵੇਂ ਹੋ ਗਏ ਤੇ ਭੂਆ ਜੀ ਹੋ ਗਏ ਉਹਨਾਂ ਨੂੰ ਟੋਕਰੇ ਥੱਲੇ ਰੱਖ ਦਿੰਦੇ ਸੀ ਕਿਉਂ ਵੀ ਕੋਈ ਕੰਮ ਕਰਦੇ ਸੀਗੇ ਉਹ ਤਾਂ ਕੋਈ ਇੱਧਰ ਉੱਧਰ ਨਾ ਕੋਈ ਖੂਹ 'ਚ ਨਾ ਡਿੱਗ ਪਵੇ ਨਾ ਖਾਲੇ 'ਚ ਕੋਈ ਪਾਣੀ 'ਚ ਨਾ ਡਿੱਗ ਪਵੇ ਤਾਂ ਜਾਂ ਉਹਨੂੰ ਦਰਖਤਾਂ ਦੇ ਥੱਲੇ ਉਹ ਪਾਲਣੀਆਂ ਜਿਹਾ ਬਣਾ ਦਿੰਦੇ ਸੀਗੇ ਝੂਲਾ ਉਹਦੇ ਵਿੱਚ ਪੈ ਰਹਿੰਦੇ ਸੀਗੇ ਪੁਰਾਣੀ ਤਾਂ ਬਥੇਰੀਆਂ ਗੱਲਾਂ ਹੈ ਜੀਆਂ ਹੁਣ ਉਹਦਾ ਕੋਈ ਫਾਇਦਾ ਤਾਂ ਨਹੀਂ ਹੁਣ ਦੱਸੋ ਨਹੀਂ ਫਾਇਦਾ ਤਾਂ ਆਇਆ ਜੀ ਦੇਖੋ ਜਿਵੇਂ ਤੁਸੀਂ ਜਦੋਂ ਮੈਂ ਆਇਆ ਤੁਸੀਂ ਮੈਨੂੰ ਇੱਕ ਗੱਲ ਕਹੀ ਵੀ ਮੈਂ ਉਹ ਦੋ ਭਰਾਵਾਂ ਵਾਲੀ ਕਹਾਣੀ ਦੇਖੀ ਹਾਂਜੀ ਹਨਾ ਮੈਂ ਰਾਤ ਹੀ ਦੇਖੀ ਸੀ ਤੁਹਾਡੀ ਵੀਡੀਓ ਅੱਛਾ ਤੇ ਮੈਂ ਮਾਤਾ ਜੀ ਨੂੰ ਵਿਖਾਇਆ ਵੀ ਦੇਖੋ ਤੇ ਤੁਹਾਡਾ ਇੰਟਰਵਿਊ ਜਿਹੜਾ ਤੁਸੀਂ ਉੱਥੇ ਬਰੂਸਰੀ ਲਿੱਤਾ ਸੀ ਉਹ ਵੀ ਮੈਂ ਮਾਤਾ ਜੀ ਨੂੰ ਵਿਖਾਇਆ ਸੀਗਾ ਤੇ ਉਹ ਤਾਂ ਧੰਨਵਾਦ ਮੈਂ ਕਹਿਣਾ ਵੀ ਉਹ ਜਿਵੇਂ ਭਰਾਵਾਂ ਵਾਲੀ ਕਹਾਣੀ ਸੀ ਨਾ ਇਸੇ ਤਰ੍ਹਾਂ ਵੀ ਇਹੋ ਜਿਹੀਆਂ ਗੱਲਾਂ ਜਦੋਂ ਲੋਕਾਂ ਸਾਹਮਣੇ ਆਉਂਦੀਆਂ ਹਾਂਜੀ ਤਾਂ
बंदे नूं इक नवां मिलदी है सेध भी हां यार इह जे लोक पए आ सही है जी कलाइन भी भरा वट नूं वट पिछे कतल कर रहे हैं नहीं ओह लोक भी हैगे आ जिहड़े इक दूजे दे नाल रहिंदे आ ते ईमानदार इक दूजे असीं तां परिवार नाल वटां वास्ते कदी लड़ाई नहीं कीती भगवान ने देना होगा तां वाण च ही दे देणगे फुट दो फुट दी थां दे विच कोई फर्क नहीं पैंदा आ ओड़िया च कड़ा बाहर निकले किला जरा कुछ नहीं निकलदा ओह जिहड़ी जी आदमी नीति रखदा है ना ओहदे ही फल लगणे आ चलो जी बहुत बहुत शुक्रिया तुहाडा धन्नवाद तुसीं समां कढ़िया तां तुसीं जुड़े रहो अखर दे नाल जी जिउंदे वसदे रहो।